ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸੂਗੇ ਜਿਹੜੀਆਂ ਆਪਾਂ ਬਿੱਠਾ ਚੱਕਦੇ ਹੋ ਪਾਉਂਦੇ ਕਿਸ 'ਚ ਤੇ ਅੱਗੇ ਉਹਨਾਂ ਦਾ ਕੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਆ ਜਾਓ ਫਿਰ। ਹੁਣ ਆਪਾਂ ਨੇ ਸਭ ਤੋਂ ਪਹਿਲਾ ਕੰਮ ਇਹ ਹੈ, ਆਪਾਂ ਨੇ ਕਮਰੇ 'ਚੋਂ ਤੇ ਬਾੜੇ 'ਚੋਂ ਬਿੱਠਾ ਚੱਕਣੀ ਹੈ। ਪਹਿਲਾਂ ਆਪਾਂ ਕਮਰੇ 'ਚੋਂ ਚੱਕ ਦਈਏ ਤੇ ਚੱਕਦੀਆਂ ਸਾਰੀਆਂ ਸਫਾਈ ਕਰਤੀ। ਹੁਣ ਆਪਾਂ ਜਾਈਏ ਬਾੜੇ 'ਚ। ਬਾੜੇ 'ਤੇ ਸਾਰਾ ਜਿੰਨਾ ਇਹਨੇ ਕਚਰਾ ਪਾਇਆ ਵੀ ਚੱਕਤਾ। ਹੁਣ ਆਪਾਂ ਨੇ ਤੁਹਾਨੂੰ ਦੱਸਣਾ ਜਿਹੜੀਆਂ ਆਪਾਂ ਬਿੱਠਾਂ ਚੱਕੀਆਂ ਉਹ ਪਾਈਆਂ ਕਿਸ 'ਚ। ਆਪਾਂ ਨੇ ਜਿੰਨੀਆਂ ਬਿੱਠਾਂ ਚੱਕੀਆਂ ਉਹ ਸਾਰੀਆਂ ਨੀਲੇ ਥੈਲੇ 'ਚ ਪਾਤੀਆਂ। ਜਿੰਨੀਆਂ ਬਿੱਠਾਂ ਆਪਾਂ ਨੇ ਖੇਤਾਂ ਪਪੂਲਰਾਂ ਦੀ ਜੜ੍ਹਾਂ 'ਚ ਪਾ ਜਾਣੀਆਂ, ਜਿਹਦੇ ਨਾਲ ਪਪੂਲਰ ਤਗੜੇ ਹੋਣਗੇ। ਇੱਦਾਂ ਦੀਆਂ ਵੀਡੀਓ ਵਾਸਤੇ ਸਬਸਕ੍ਰਾਈਬ ਕਰਕੇ ਜਾਇਓ। ਬਾਏ ਬਾਏ।